हाँ जी, की हाल चाल जी, सत श्री अकाल जी, किदा किवें आ सारे जने? आस करदे तुसीं सारे जने बहुत ही वधिया होवोगे। तो शुरू करन लग्गे अपना अज दा व्लॉग। सो टाइम हो चुका है 4:50। सो जिहड़े आपां आपदा काम करन वेट तां पट्ठे पुट्ठे पाते आ, हुण जिहड़ी वारी आ पशुआं नूं इशनान करवाउण दी। नहाया धोया जाए, पानी पिया जाए, उस तों बाद फिर चूवांगे। आ नीलो दे माता श्री आ हुण इशनान कर रहे हैगे, ते आपां अपने कट्टी दा नाम रखता नीलो, क्योंकि नीली रावी आ, तो नाम जो दा नीले ही रख नीलो रखता अपना, क्योंकि ऐ पूरी नीली नीली काली शाह है, एकदम थोड़ी बच्चे नीली झलक भी पैंदी है। लो जी, वो भी ठंडी आ। मझां दा एक सुख हुंदा, आ गावां मोक जिहां मरी जाणगियां, मझां ने बाजवें पोस करने आ, एक थां ते खड़े रहना, पानी पाउण लग गया, ऐ नहाउंदियां गा जिवें बच्चे पूरा, जिवें पूल नहीं बणिया हुंदा ऐ, ते आह तड़फी जाणगे, कदे भी नहीं पानी पाया, लत्तां लुत्तां जिहां धो दिंदे लेवे लूए, बाकी तो कुआरे चली जाते रहते अपने सारा दिन। नीलो की मम्मी का लई नहा होना की बारी नीलो की। आह हाँ हाँ, क्या बात है, ठंडा ठंडा पानी पवे, इन्नी गर्मी कीड़ा हिलता है, ये तो बाकी ऊँ भी मझ दे कटरू आ, कट्टी हैगी, ये तो जमे नहीं हिलते, क्या बात है। नज़ारे आ रहे नीलो, ये है नीलो, नज़ारे आ रहे हैं, कहती पखे मूहरे आके तो नज़ारे ही आ जाता है, वे ए लगता हूँ, पता नहीं किन्ने दिन हो गए पखे तो पाते हैं। चलो चको आ, मैं बटल बाल टंगा तो चो पशु हजे शरीर नहीं बने, पानी या शरीर नु कड़ा पजा पीने, इधर भी नहीं बनाया शरीर, मैं लगता पूरा नींद तो कच्ची होंगी है, तेन पता ही है। नींद मैनू तो नींद तो बहुत आउंदी आ, टाइम नहीं मिलता पूरा सौण नूं, नींद तो बधेरी आउंदी आ, नींद तो भावें हुण चलो कंप्यूटर बंद करके भज के जाई, नींद तो मैनू फुल आउंदी आ, ऐ ना गह गड्डवी, पर ऐ घट्टो घट्ट रात नूं 10-12 घंटे मिलन सौण नूं, ते दिने भी 5-4 घंटे, 24 घंटे 15 घंटे सौण नूं मिलन, बाकी फिर माड़ा मोटा इधर उधर काम करन नूं तां तुहानूं पता ही आ, फिर मिल ही जांदे आ, मोटर जी भी लाइट पा आते एक भी हूँ छाट मोटर बंद करती लाइट आए पूरी फराटेदार आ गई। की किया जाए जो मैं सोचा भी अंदर जाके पैना ए सी थले मुड़का मड़का सकाने उदो लाइट ही उड़ गई। मझा ने भी गाइया ने भी आपदा पूछा वाले पखे चलाते हैं, हूँ ये मच्छर डाउन गईया, तो आप चलते हैं बारे को ढोली फट के लिया, क्योंकि अज छिड़कनी है दवाई, 10 ढोलियां पैनगिया घा वालिया, वो बैटरी वाली, मैं कह तू ए मत्था जहा मारना, ये बैटरी वाली हैगी उ चक लिया, इतने पे पानी कोई नहीं रख दे पीना है, आने वाला टाइम मेरे बई का, वो बई जड़िया मैं सूँ थान खराब हुए तो है ना, पुड़िया दसियां सी 12 पुड़िया बना दवाई दियाँ जी सी है ना, तो वो करके मम्मी ने हिसाब आ गया हूँ तो पूरी कल दे दी दवाई हूँ तो। कुछ एहोजा माहौल हों जी खेतों के सवेरे सवेरे, जे तो मोटरसाइकिल पर जाने फिर तो लगती हवा ठंडी ठंडी, तो जे जाने आप तुर तर के या साइकिल पर ढोली लई फड़ चल गए छिड़क के, जिहड़ियां 8-10 ढोलियां है टाइम नाली, बाकी आए हैं कोई जे आप टाइम नाल काम कर लेने तो है ना, जो आप टाइम नाल उठते हैं टाइम नाल काम नबेड़ टाइम नाल बंदा वेला जाता, उस तों बाद गर्मी तुहानूं पता हो जाती है, गर्मी जैमें क्यों मचते फिरना, जो आप टाइम नाल उठे आपका टाइम नाल काम नबेड़ो, तो आपका दुपहरे आराम दे रैसट करो, बाकी आप 100 किले की बाही करते हैं कि गाँव दिन रात एक करके दवा दा लाद के झोना दवा दवाएं कर दिए, 2-3 किलों की बाही करनी हैगी,
ਤੇ ਉਹ ਜੇ ਆਪਾਂ ਟਾਈਮ ਨਾਲ ਨਹੀਂ ਕਰ ਸਕਦੇ ਪੱਤਾ ਤੁਰ ਫਿਰ ਟਾਈਮ ਹੀ ਹੈਗਾ ਸਕੂਟਰੀ ਬੱਸ ਨਿਕਲਣ ਵਾਲਾ ਹੀ ਆ ਹੁਣ ਆਲਣਾ ਪਾ ਰੱਖਿਆ ਨਿੱਕੇ ਨਿੱਕੇ ਹੀ ਆ ਕਿੰਨੇ ਆ ਇੱਕ ਦੋ ਤਿੰਨ ਚਾਰ ਕਿ ਪੰਜ ਆ ਮੰਮੀ ਆਲਣਾ ਨਾ ਤੋੜਦੀ ਆ ਨਹੀਂ ਨਹੀਂ ਮੈਂ ਨਹੀਂ ਤੋੜਦੀ ਚੀਚੇ ਕਰਦੇ ਕਿੰਨੇ ਵਧੀਆ ਲੱਗਦੇ ਬਾਬੂ ਦੇਖੀ ਨਾ ਉਹ ਦੂਜੀਆਂ ਚਿੜੀਆਂ ਦੇ ਆ ਇਹ ਚਿੜੀਆਂ ਨਿੱਕੇ ਨਿੱਕਾ ਆਲਣਾ ਤੇ ਦੇਖੀ ਬੂਟੇ ਦੇ ਵਿੱਚ ਪਾ ਰੱਖਿਆ ਸੀ ਆ ਕੀ ਪੰਜ ਆ ਓਏ ਪੰਜ ਕਿ ਛੀ ਪੀਲੀਆਂ ਦੋ ਘੈਂਟ ਹਨਾ ਕਾਲੀਆਂ ਦੇ ਆ ਆਪਾਂ ਘਰੇ ਨਾ ਲੈ ਚਲ ਗਏ ਗਰਮੀ ਆ ਨਾ ਤਾਂ ਕਰਕੇ ਜਲ ਕੋ ਕਰੀ ਜਾਂਦਾ ਸਪਰੇਅ ਤੇ ਅਸੀਂ ਅੱਜ ਅਸੀਂ ਕਿੱਥੇ ਜਾਣਾ ਅੱਜ ਅਸੀਂ ਜਾਣਾ ਕੈਰੀ ਓਨ ਜੱਟਾ ਥ੍ਰੀ ਵੈਸੇ ਅਸੀਂ ਜਾਣਾ ਸੀਗਾ ਦਿਲ ਕੋ ਯਾਰ ਕਹਿੰਦਾ ਵੈਸੇ ਤਾਂ ਤੁਹਾਨੂੰ ਪਤਾ ਹੀ ਵੀ ਆਪਾਂ ਜਾਂਦੇ ਤਾਂ ਇਹਨਾਂ ਨਾਲ ਹੀ ਹੁੰਦੇ ਆ ਤੇ ਪਰ ਆਏ ਆ ਵੀ ਕਦੇ ਕਦੇ ਫਰੈਂਡਸ ਨੂੰ ਵੀ ਟਾਈਮ ਦੇਣਾ ਚਾਹੀਦਾ ਤੇ ਅਸੀਂ ਕਦੋਂ ਦੀ ਪਲੈਨਿੰਗ ਕਰੀ ਜਾਂਦੇ ਅਸੀਂ ਵੀ ਚੱਲਾਂਗੇ ਪਰ ਫਾਈਨਲੀ ਅੱਜ ਉਹ ਦਿਨ ਆ ਗਿਆ ਜਦੋਂ ਅਸੀਂ ਮਿਰਚਾਂ ਤੋੜ ਕੇ ਤੇ ਮੂਵੀ ਦੇਖਣ ਚੱਲੇ ਹਾਂ ਜਾਵੜਾ ਮੈਂ ਤਾਂ ਇੱਕ ਐਂ ਕਹਿੰਦੀ ਸੀ ਸਾਰੇ ਨੂੰ ਵੀ ਚੱਲ ਕੋਈ ਨਾ ਕੱਲ੍ਹ ਕਿਹਾ ਸੀ ਵੀ ਅਸੀਂ ਕੱਲ੍ਹ ਨੂੰ ਦਹੀਂ ਪੱਲਿਆਂ ਦੀ ਰੈਸਪੀ ਦੇਵਾਂਗੇ ਪਰ ਤੁਹਾਨੂੰ ਪਤਾ ਜੀ ਮੈਂ ਪਹਿਲੇ ਦੱਸਤਾ ਵੀ ਅਸੀਂ ਅੱਜ ਦੇਖਣ ਜਾਣੇ ਹਾਂ ਮੂਵੀ ਅਤੇ ਵੀ ਦਹੀਂ ਪੱਲਿਆਂ ਦੀ ਰੈਸਪੀ ਆਪਾਂ ਦੇਵਾਂਗੇ ਨੈਕਸਟ ਵਲੌਗ ਕੱਲ੍ਹ ਨਹੀਂ ਨੈਕਸਟ ਵਲੌਗ ਕਿਤੇ ਦਿੱਤੀ ਜਾਣੀ ਕੱਲ੍ਹ ਨੂੰ ਉਹਨੀ ਦਾ ਟੈਸਟ ਫਿਰ ਕੱਟੇ ਵੀ ਜਿੱਦਣ ਹੁਣ ਅਸੀਂ ਫ੍ਰੀ ਹੋਏ ਉੱਦਣ ਦੇਵਾਂਗੇ ਨਾਲੇ ਤੁਹਾਨੂੰ ਚੀਜ਼ ਚਿੱਲੀ ਦੀ ਰੈਸਪੀ ਅਤੇ ਦਹੀਂ ਪੱਲਿਆਂ ਦੀ ਰੈਸਪੀ ਜੇ ਜੀ ਸਾਨੂੰ ਬਸ ਬਣਾਉਣੀ ਆਉਂਦੀ ਆ ਰੈਸਪੀ ਦਾ ਕੀ ਅਸੀਂ ਤੁਹਾਨੂੰ ਦੱਸ ਦਿਆਂਗੇ ਵੀ ਬਈ ਅਸੀਂ ਇਸ ਤਰੀਕੇ ਨਾਲ ਬਣਾਉਣਾ ਕਈ ਵਾਰੀ ਕੋਈ ਹੋਰ ਤਰੀਕੇ ਨਾਲ ਵੀ ਬਣਾਉਂਦਾ ਹੁੰਦਾ ਬਾਕੀ ਤੁਸੀਂ ਉਹ ਜਦੋਂ ਅਸੀਂ ਦਿੱਤੀ ਰੈਸਪੀ ਤੁਸੀਂ ਆਪਣੇ ਕਮੈਂਟ 'ਚ ਦੱਸ ਦਿਓ ਅਤੇ ਫਿਲਹਾਲ ਹੁਣ ਅਸੀਂ ਤੋੜੀ ਜਾਂਦੇ ਮਿਰਚਾਂ ਅਤੇ ਬੱਬੂ ਜਾਊਗੀ ਘਰੇ ਅਤੇ ਹੁਣ ਦੇਖਦੇ ਹਾਂ ਜੇ ਤਾਂ ਕੋਈ ਲੈ ਕੇ ਗਿਆ ਤਾਂ ਠੀਕ ਹੈ ਨਹੀਂ ਫਿਰ ਤੁਹਾਨੂੰ ਪਤਾ ਜੀ ਵੀ ਧੱਕਾ ਤਾਂ ਕਰ ਹੀ ਲੈਣਾ ਆਪਾਂ ਸਾਡਾ ਚੱਲਦਾ ਹੈ ਧੱਕਾ ਅਸੀਂ ਕਰ ਲੈਂਦੇ ਹਾਂ ਆ ਜਦੋਂ ਮੈਂ ਦਿਲਕੋ ਨਾਲ ਲੜਾਈ ਹੋ ਜਾਂਦੀ ਹੁੰਦੀ ਫਿਰ ਉਦੋਂ ਮੈਂ ਮੇਰਾ ਬੋਲਣ ਨੂੰ ਜੀ ਨਹੀਂ ਕਰਦਾ ਸਾਰੇ ਨੇ ਕਮੈਂਟ ਕਰਦੇ ਵੀ ਪਲ ਬੋਲ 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 ਵਲੌਗ 'ਚ ਫਿਰ ਉਦੋਂ ਮੇਰੀ ਲੜਾਈ ਥੋੜ੍ਹੀ ਖਤਰਨਾਕ ਹੀ ਹੋ ਜਾਂਦੀ ਹੁੰਦੀ ਆ ਗੱਟਾ ਭਰ ਲਿਆ ਹੁਣ ਘਰੇ ਜਾ ਕੇ ਚੋਣ ਹੋਊਗੀ ਇਹਦੀ ਲਾਲ ਮਿਰਚ ਅੱਡ ਕੱਢੀਆਂ ਜਾਣਗੀਆਂ ਵੈਸੇ ਕੱਲ ਜਿਹੜੀਆਂ ਅਸੀਂ ਕੱਲ ਲਾਲ ਮਿਰਚਾਂ ਤੋੜੀਆਂ ਸੀ ਇੰਨੀਆਂ ਸੋਹਣੀਆਂ ਬਣੀਆਂ ਉਹ ਇੰਨੀਆਂ ਤੜਕ ਕੇ ਵਧੀਆ ਬਣੀਆਂ ਸੀਗੀਆਂ ਤੇ ਜੇ ਤੁਹਾਨੂੰ ਉਹ ਲਾਲ ਮਿਰਚਾਂ ਜਿਹੜੀਆਂ ਅਸੀਂ ਤੜਕੀਆਂ ਸੀ ਮਤਲਬ ਚਾਰ ਬਣਾਇਆ ਸੀ ਉਹਨਾਂ ਜੇ ਤੁਹਾਨੂੰ ਉਹਦੀ ਵੀ ਰੈਸਪੀ ਚਾਹੀਦੀ ਤਾਂ ਆਹ ਵਲੌਗ ਥੱਲੇ ਕਮੈਂਟ ਕਰ ਦਿਓ ਅਤੇ ਇੱਕ ਆਪਾਂ ਸੋਚ ਰਹੇ ਹਾਂ ਵੀ ਇੱਕ ਅੱਧਾ ਹੁਣ ਚੈਲੰਜ ਵਲੌਗ ਲੈ ਕੇ ਜਾਈਏ ਜੇ ਤੁਸੀਂ ਚਾਹੁੰਦੇ ਹੋ ਵੀ ਹਾਂ ਚੈਲੰਜ ਵਲੌਗ ਲੈ ਕੇ ਆਈਏ ਤਾਂ ਆਹ ਵਾਲਾ ਕਮੈਂਟ ਕਰ ਦਿਓ ਯੈਸ ਠੀਕ ਹੈ ਚਲੋ ਫਿਰ ਮਿਲਦੇ ਹਾਂ ਹੁਣ ਘਰੇ ਜਾ ਕੇ ਤੋੜ ਲੱਗੇ ਜਿਹੜੇ ਚਾਰ ਮਿਰਚਾਂ ਰਹੇ ਓਕੇ ਬਾਏ ਬਾਏ ਗੱਟਾ ਹੀ ਚੁਕਾ ਲੈ ਕੇ ਆਪਾਂ ਇੱਧਰ ਆ ਗਏ ਭਈਏ ਸਬਜ਼ੀ ਮੰਡੀ ਵਾਲੇ ਭਈਏ ਆ ਗਏ ਅਰੇ ਭਾਈ ਮਿਰਚ ਕਿਆ ਆਪਾਂ ਹਿਸਾਬ ਕਿਤਾਬ ਸੇ ਲਗਾਈ ਹੈ ਹੈਂ ਅਰੇ ਮਿਰਚ ਕਾ ਕਿਆ ਹਿਸਾਬ ਹੈ ਆਪਾਂ ਵੀ ਦਵਾਈ ਦਵੂਈ ਛਿੜਕ ਕੇ 10 ਢੋਲੀਆਂ ਛਿੜਕ ਕੇ ਹੋ ਗਏ ਵਿਹਲੇ ਅਰੇ ਪਾਜੀ ਮਿਰਚ ਕਿਆ ਹਿਸਾਬ ਸੇ ਲਗਾਈ ਹੈ ਪੀਤੇ ਵਰਗੀਆਂ ਚੱਲੀਆਂ ਬਠਿੰਡੇ ਮੈਨੂੰ ਕਹਿੰਦੀਆਂ ਮੈਨੂੰ ਪੈਸੇ ਦੇ ਮੈਂ ਜਾ ਮੇਰੇ ਬਟੂਏ 100 ਰੁਪਇਆ ਕੱਢ ਲਿਆ 100 ਰੁਪਇਆ ਬਟੂਏ 'ਚ ਰੁਪਇਆ ਵੀ ਮਿਲਿਆ 10 ਕੁ ਭਾਵੇਂ ਹੁਣ
ਕਿਉਂਕਿ ਆਪਾਂ ਬਟੂਏ ਚ ਪੈਸੇ ਰੱਖਦੇ ਨਹੀਂ ਹੁੰਦੇ। ਹੁਣ ਵੇਖੀ ਜਾਇਓ ਕਿੰਨੇ ਭਾਲ ਕੇ ਲਿਆਉਂਦੀ ਹੈਗੀ। ਕੱਢ ਲਿਆ ਜੀ ਏਸੀ ਪਿੱਛੇ ਨੀ ਰਹਿੰਦਾ, ਏਸੀ ਤਾਂ ਇੱਥੇ ਰਹੂਗਾ, ਏਸੀ ਪਿੱਛੇ ਨੀ ਆਉਂਦਾ ਹੁੰਦਾ। ਲੋ ਵੀ ਬੰਗਾਂ ਦੀਆਂ ਅੱਜ ਮਿਰਚਾਂ ਵਾਹਵਾ ਮਹਿੰਗੀਆਂ ਵੇਖਾਂਗਾ ਅੱਜ ਚੱਲੇ ਮੂਵੀ ਦੇਖਣ। ਰਿਵਿਊ ਲਵਾਂਗੇ ਨਾ ਦਵਾਈਆਂ ਤੋਂ ਕਿਹੋ ਜਿਹੀ ਮੂਵੀ ਆ, ਫਿਰ ਆਪਾਂ ਦੇਖ ਕੇ ਨੀ ਆਉਂਦੇ, ਬਸ ਫਿਰ ਆਪਾਂ ਦੇਖ ਕੇ ਨੀ ਆਉਣੀ, ਬਸ ਇਹਨਾਂ ਦੇ ਸੁਣ ਲੈਣੀ ਸਾਰੀ ਸਟੋਰੀ ਵੀ ਕਿਵੇਂ ਕਿਵੇਂ ਆ, ਤੇ ਆਪਾਂ ਘਰ ਦੇ ਨੈਟਫਲਿਕਸ ਤੇ ਦੇਖਾਂਗੇ। ਠੀਕ ਆ, ਲੈ 20 ਰੁਪਿਆ ਪਿਆ ਦੇ ਜੂਸ, ਬਕਵਾਸ ਨਾ ਮਾਰ। ਲੈ ਜਦੋਂ ਮੈਂ ਬਰਗਰ ਲਿਆ ਕੇ ਦਿੰਦਾ, ਜਦੋਂ ਮੈਂ ਲਿਆ ਕੇ ਦਿੰਦਾ ਗਾ, ਕੀ ਦਿੱਤਾ ਤੂੰ ਸਾਰਾ ਕੁਝ ਸਾਨੂੰ, ਕਿੱਥੇ ਰੁਪਿਆ ਆਉਂਦਾ? ਜਦੋਂ ਮੈਂ ਤੁਹਾਨੂੰ ਬਰਗਰ ਪੀਜੇ ਲਿਆ ਕੇ ਖਵਾਉਣਾ, ਉਹ ਤਾਂ ਕਦੇ ਕਿਹਾ ਨੀ ਇਹ ਗੱਲ। ਕੋਈ ਨੀ ਸਾਡੇ ਪੈਸਿਆਂ 'ਚ ਹੀ ਖਵਾਉਣਾ, ਜਿੱਦਣ ਸਾਡੇ ਮੁੱਕ ਜਾਂਦੇ ਉਦੋਂ ਹੀ ਲੈਣਾ ਹੈ। ਕਰਿਆ ਕਰ, ਤੁਹਾਡੇ ਉਮੇ ਪਏ ਹੈਗੇ ਸਾਂਭੇ ਮੇਰੇ, ਪਹਿਲਾਂ ਵਾਲਾ 700 ਲੱਪ ਗਿਆ ਸਾਡਾ, ਉਹ ਤਾਂ ਪਤਾ ਨਹੀਂ ਕਿੱਥੇ ਲਾਇਆ ਲੂਗਾ ਮੈਨੂੰ ਤਾਂ, ਉਹ ਤਾਂ ਤੂੰ ਆਪ ਹੀ ਅੱਜ 500 ਦਾ ਉਦੋਂ ਤੇਲ ਪਵਾਇਆ ਸੀਗਾ। ਕੋਈ ਨੀ ਗੱਡੀ 'ਚ ਐ ਯਾਰ, ਪੈਸੇ ਕਿੱਡੀ ਗੱਲ, ਸਾਂਝੇ ਥਾਂ ਵੀ ਲਾਉਣੇ ਪੈਂਦੇ ਕਈ ਵਾਰੀ। ਟਿਕਟਾਂ ਕੀ ਆ, ਟਿਕਟਾਂ ਫਿਰ ਮੈਂ ਹੀ ਨਾਲ ਦੇਖ ਆਉਂਦਾ, ਜਦੋਂ ਤੁਸੀਂ ਤਾਂ ਜਾਣਾ ਉਹਨਾਂ ਨਾਲ ਡੀਆਰਕੀਆਂ ਨਾਲ, ਫਿਰ ਤੁਸੀਂ ਹੁਣ ਆਪਦਾ ਕਰ ਲਿਓ ਹੱਲ ਵੱਲ, ਨਾਲੇ ਤੁਹਾਡੇ ਕੋਲ ਬਥੇਰੇ ਪੈਸੇ ਆ, ਲੈ 20 ਰੁਪਏ ਦੇ ਜੂਸ ਪੀਣ ਨੂੰ। ਹਾਂਜੀ ਹੈਲੋ ਗਾਇਸ, ਗੁੱਡ ਈਵਨਿੰਗ, ਤੇ ਆਪਾਂ ਪੱਠੇ ਵਗੈਰਾ ਹੋ ਕੇ ਰਲਾ ਕਰਕੇ ਹੋ ਗਏ ਵਿਹਲੇ। ਹਾਂ ਮਿਰਚਾਂ ਧੋਤੀਆਂ ਧੋਤੀਆਂ, ਹਾਂ ਤੇ ਹੁਣ ਆਪਾਂ ਜਾ ਰਹੇ ਹਾਂ ਪੱਠੇ ਲੈਣ, ਟਾਈਮ ਹੋ ਗਿਆ 6 ਵੱਜ ਗਏ 6 ਵੱਜ ਗਏ 3-4 ਮਿੰਟ ਹੋਇਆ, ਤੇ ਇੰਨੀ ਧੁੱਪ ਖੜੀ ਆ ਜੀ, ਮੰਮੀ ਵਰਗੇ ਪਸ਼ੂ ਵਗੈਰਾ ਨਹਾ ਰਹੇ, ਮੈਂ ਹੁਣ ਸ਼ਾਮ ਨੂੰ ਪੱਠੇ ਲੈ ਕੇ ਆਇਆ ਕਰੂੰਗਾ 7-10 ਦਿਨ, ਕਿਉਂਕਿ ਕੱਲ ਨੂੰ ਮੰਮੀ ਨੂੰ ਐਡਮਿਟ ਕਰਵਾਉਣਾ ਗਾ ਹੋਸਪਿਟਲ 'ਚ, ਫਿਰ ਸ਼ਾਇਦ ਓਪਰੇਟ ਦਾ ਵੀ ਵਿਹੜੇ ਆ ਗਏ, ਕੱਲ ਨੂੰ ਹੋਊਗਾ ਜਾਂ ਕਦੋਂ ਹੋਊਗਾ ਜਾਂ ਪਰਸੋਂ ਹੋਊਗਾ, ਅਤੇ ਉਹ ਤੁਹਾਨੂੰ ਆਪਾਂ ਅਪਡੇਟ ਨੈਕਸਟ ਵਲੌਗ ਦੇ ਵਿੱਚ ਦੇ ਦਿਆਂਗੇ। ਬਾਕੀ ਅਪਰੇਟ ਹੋ ਜੇ ਤਾਂ ਵਧੀਆ ਗੱਲ ਆ, ਕਿਉਂਕਿ ਮਾਤਾ ਵੀ ਵਾਹਵਾ ਦੁਖੀ ਹੈਗੀ, ਸੋ ਡੇਲੀ ਮੇਰਾ ਓਪਰੇਸ਼ਨ ਕਰਾ ਦਿਉ ਮੈਂ ਠੀਕ ਹੋ ਜੂੰ, ਓਪਰੇਸ਼ਨ ਕਰਾ ਦਿਉ ਮੈਂ ਠੀਕ, ਪਰ ਓਪਰੇਸ਼ਨ ਹੋਣ ਤੋਂ ਬਾਅਦ ਬੰਦਾ ਘੱਟ ਜਾਂਦਾ ਗਾ। ਸੋ ਚਲੋ ਫਿਲਹਾਲ ਦੇ ਲਈ ਤਾਂ ਆਪਾਂ ਪੱਠੇ ਲੈ ਕੇ ਆ ਗਏ, ਅਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦੇਵਾਂਗੇ ਅਸਲੀ ਵਾਲੇ ਰਿਵਿਊ, ਜਿਹੜੀ ਮੂਵੀ ਦੇ ਕੈਰੀ ਓਨ ਜੱਟਾ 3 ਦੇ ਭੈੜੀ ਹੋਈ ਪਿਕਚਰ ਮੈਂ ਉਹ ਆ ਕੇ ਦੱਸਦਾ। ਲੋ ਵੀ ਆਪਾਂ ਪੱਠੇ ਵੱਢ ਕੇ ਆ ਰਹੇ, ਇੱਧਰ ਛੋਟੀ ਮਾਤਾ ਪਾਈ ਜਾ ਰਹੀ ਹੈਗੀ ਮਿਰਚਾਂ ਦਾ ਚਾਰ, ਇਹ ਕੀ ਕੁਛ ਪਾਇਆ ਇਹਦੇ ਵਿੱਚ, ਰਾਈ, ਸੌਂਫ, ਕਲੌਂਜੀ, ਹਲਦੀ, ਲੂਣ, ਜੀਰਾ, ਸੌਂਫ ਵੀ ਲੱਗਦੀ ਆ, ਸੌਂਫ ਵੀ ਪਾਈ ਆ, ਭਰ ਕੇ ਖਰਾਬ ਨਹੀਂ ਹੁੰਦੀਆਂ ਛੇਤੀ ਛੇਤੀ। ਲੋ ਵੀ ਐਂ ਪੈਕਿੰਗ ਕਰ ਕਰ ਰੱਖੀ ਆ, ਉੱਤੇ ਇਹਦੇ ਕੀ ਤੇਲ ਪਾਏਗੀ? ਓਹੋ ਕਰਤਾ ਸੀ ਕੰਮ, ਕੱਲ ਨੂੰ ਕੀ ਬਣੂਗਾ, ਕੱਲ ਨੂੰ ਫਿਰ ਆਪਰੇਸ਼ਨ ਹੈ, ਤਿਆਰੀ ਆ ਫਿਰ, ਕੱਲ ਨੂੰ ਦੱਸਣਗੇ, ਹੋ ਸਕਦਾ ਕੱਲ ਨੂੰ ਵੀ ਹੋ ਸਕਦਾ ਪਰਸੋਂ ਵੀ ਹੋ ਸਕਦਾ, ਕਿੱਦਾਂ ਅੱਜ ਦੀ ਜਿਹੜੀ ਲਿਸਟ ਆ ਬਣ ਚੁੱਕੀ ਆ ਸਮਾਨ ਦੀ, ਉਹ ਮੰਮੀ ਨੂੰ ਦੇ ਦੇ, ਤੇ ਆਹ ਸਾਰਾ ਸਮਾਨ ਆਪਣਾ ਰਾਸ਼ਨ ਪਾਣੀ ਵਾਲਾ ਲੈ ਕੇ ਆਉਣੇ ਹੈਗੇ, ਕਿਉਂਕਿ ਫਿਰ ਮੈਂ ਕਿਹਾ ਚਲੋ ਕਾਹਤੋਂ ਐਵੇਂ ਅੱਜ ਲੈ ਆਉਣੇ ਹੈਗੇ, ਫਿਰ ਕੱਲ ਨੂੰ ਪਰਸੋਂ ਫਿਰ ਉੱਧਰ ਵੀ ਜਾਣਾ ਪਊਗਾ ਆਪਾਂ ਨੂੰ ਹੋਸਪਿਟਲ, ਉਹਦੇ ਕਰਕੇ ਮੈਂ ਜੇ ਨਾ ਜਾਏਗਾ, ਤੇ ਅੱਜ ਵੀਰਪਾਲ ਵਾਲੀਆਂ ਨੇ ਇੰਨੀ ਕੁ ਭੈੜੀ ਹੋਈ ਨਾ, ਉਹ ਗੱਲ ਆਉਂਦਾ ਔਖੇ ਸਮੇਂ 'ਚ ਕੋਈ ਨਹੀਂ ਖੜਦਾ, ਭੈਣ ਭਰਾ ਹੀ ਖੜਦੇ ਹੈਗੇ ਆਪਦੇ ਨਾਲ, ਠੀਕ ਆ ਨਾ ਵਿਚਾਰੀਆਂ ਮੂਵੀ ਦੇ, ਉਰੇ ਤਾਂ ਐਡੀ ਮਾੜੀ ਹੋਈ ਮੂਵੀ ਦੇਖਣ ਗੰਗਾ ਉਹਦੇ 10:30 ਵਜੇ ਵਾਲਾ ਸ਼ੋਅ ਦੇਖਣਾ, 10:30 ਵਜੇ ਵਾਲਾ ਸ਼ੋਅ ਦੇਖਣਾ, ਜਦੋਂ ਗੰਗਾ ਤੋਂ ਐਡੀਆਂ ਲਾਈਨਾਂ ਲੰਬੀਆਂ, ਟਿਕਟਾਂ ਨਹੀਂ ਮਿਲੀਆਂ ਇਹਨਾਂ ਨੂੰ, ਫਿਰ ਹੁਣ ਕਿਹਨੂੰ ਕੀਤਾ ਦਿਲ ਕੁਛ ਨੂੰ, ਸਾਡੀਆਂ 3 ਟਿਕਟਾਂ ਬੁੱਕ ਕਰਾ ਦੇ, ਭਾਵੇਂ ਥੱਲੇ ਸੀਟ 'ਤੇ ਹੀ ਕਰਾ ਦੇ, ਫਿਰ ਮੈਂ ਹੀ ਕਰਾ ਕੇ ਦਿੱਤੀਆਂ, ਨਹੀਂ ਤਾਂ ਉੱਥੋਂ ਮੁੜ ਕੇ ਆਉਂਦੀਆਂ ਉਵੇਂ ਕਿ ਨਹੀਂ, ਮੈਂ ਤਾਂ ਦਵਿੰਦਰ ਗਏ ਹੀ ਨਹੀਂ ਅਸੀਂ, ਕਿ ਅਸੀਂ ਨਹੀਂ ਜਾਣਾ ਦੇਖਣ।
ਮੈਨੂੰ ਬਾਅਦ ਚ ਫੋਨ ਕਰਿਆ ਕਰਾਂਗੇ, ਟਿਕਟਾਂ ਬੁੱਕ ਕਰਾ ਦੇ, ਇੱਥੇ ਤਾਂ ਸਾਨੂੰ ਮਿਲਣਗੇ ਨਹੀਂ, ਭੀੜ ਹੀ ਬਾਹਲੀ ਹੈ ਮੂਹਰੇ। ਉੱਥੋਂ ਐਂ ਤੁਰ ਕੇ ਆਉਂਦਾ ਤਾਣੀ ਕੇ, ਗਰਮੀ ਬਾਹਲੀ ਹੈਗੀ, ਫਾਇਦਾ ਨਹੀਂ ਕੋਈ। ਜਾਂ ਤਾਂ ਜਾਵੇ ਇਸ ਵੇਲੇ ਠੰਡੇ ਹੋਏ, ਅਤੇ ਦੁਪਹਿਰ 9-10 ਵਜੇ ਕੀ ਫਾਇਦਾ ਜਾਣ ਦਾ, ਜਾਂ 8 ਵਜੇ ਵਾਲਾ ਸ਼ੋਅ 'ਚ ਹੀ ਵਗ ਜੇ ਤੜਕੇ ਤੜਕੇ ਸੁਨੇਹ ਕਿ ਨਹੀਂ। ਚੋਲੀਆਂ ਰਹਿ ਗਈ ਕੋਈ ਕਿ ਚੋਲੀਆਂ ਹੈ ਹਾਊਸ ਫੁੱਲ ਦੀ ਗੱਲ ਨਹੀਂ ਕਰੀ, ਮੈਂ ਤਾਂ ਐਂ ਕਰਿਆ ਮੁੜ ਕੇ ਫੋਨ ਤਾਂ ਮੈਨੂੰ ਹੀ ਕਰਨਾ। ਬਾਹਲੀ ਸੌਖੀ ਬਾਤ ਆ, ਨਿੱਕੀ ਜਿਹੀ ਕੁੜੀ ਜਿਹਦੇ ਢਿੱਡ ਤੇ ਲਕੀਰ ਦੱਸ ਦੋ, ਇਹ ਤਾਂ ਸੌਖੀ ਬਾਤ ਆ, ਸਾਰਿਆਂ ਨੂੰ ਪਤਾ ਹੀ ਹੋਊਗਾ। ਮੈਂ ਤੈਨੂੰ ਦੱਸਦੀ ਆ, ਉੱਥੇ ਜਦੋਂ ਅਸੀਂ ਟਿਕਟ ਜਦੋਂ ਜਾ ਕੇ ਖੜਾਂਗਾ ਟਿਕਟ ਲੈਣ ਨੂੰ, ਤੇ ਉੱਥੇ ਤਾਂ ਮੁੰਡਿਆਂ ਦੀ ਏਡੀ ਲੰਬੀ ਲਾਈਨ, ਤੇ ਕੁੜੀਆਂ ਸਾਡੇ ਵਰਗੀਆਂ ਟਿਕਟਾਂ ਇਹਦੇ ਬਾਅਦ ਗੱਲ ਤਾਂ ਸੀਟਾਂ 10-15 ਹੀ ਰਹਿੰਦੀਆਂ ਸੀ, ਸਾਡੇ ਵਰਗੀਆਂ ਕੁੜੀਆਂ ਵਿਚਾਰੀਆਂ 3-4 ਖੂੰਜੇ ਲੱਗਾ ਖੜਾਂਗਾ। ਮੈਂ ਕਿਹਾ ਵੀ ਇਹ ਕਿੱਥੇ ਵਾਰੀ ਆਉਣ ਦੇਣਗੇ, ਤੇ ਫਿਲਮ 'ਚ ਰਹਿ ਗਏ 15-20 ਮਿੰਟ, ਇੱਕ ਗਰਮੀ ਸੀਗੀ ਉੱਥੇ। ਬੱਬੂ ਕਹਿੰਦੇ ਚੱਲ ਦੋਸਤਾਂ ਨੂੰ ਫੋਨ ਲਾ ਦੇ, ਆਪਣਾ ਲੈਣ ਸੱਚ ਸਮਾਨ ਪੱਤਾ, ਫਿਰ ਆ ਕੇ ਘਰੇ ਰੋਟੀ ਪਾਣੀ ਛੱਕ ਕੇ ਪਾਵਾਂਗੇ। ਪਹਿਲਾਂ ਵਲੌਗ ਤੁਸੀਂ ਦੇਖ ਹੀ ਲਿਆਉਣਾ, ਵੈਸੇ ਮੈਂ ਤੁਹਾਨੂੰ ਕਿਹਾ ਵੀ ਆਹ ਵਲੌਗ ਥੱਲੇ ਕਮੈਂਟ ਕਰ ਦਿਓ, ਆਪਾਂ ਕਮੈਂਟਾਂ ਦਾ ਰਿਪਲਾਈ ਕਰਾਂਗੇ, ਮੈਂ ਕਰੂੰਗੀ। ਲੈ ਤੂੰ ਕਰੇਂਗੀ ਜਿਹੜਾ ਵੀ ਕੋਈ ਕੁਐਸਚਨ ਹੋਇਆ ਕੋਈ ਵੀ ਕੁਐਸਚਨ ਕੋਈ, ਕਿਉਂਕਿ ਪੁਰਾਣੇ ਵਲੌਗਾਂ 'ਚ ਤਾਂ ਬਈ ਹੁਣ ਅਸੀਂ ਭੁੱਲ ਗਏ ਵੀ ਕਿਹਦੇ ਕਿਹਦੇ ਨਾਮ ਲੈਣ ਦੇ ਆਏ ਹੋਏ ਸੀ ਕਮੈਂਟ, ਤੇ ਇਹਦੇ 'ਚ ਹੁਣ ਤੁਸੀਂ ਕਰ ਦਿਓ ਤੇ ਆਪਾਂ ਸਪੈਸ਼ਲ ਵਲੌਗ ਵੀ ਬਣਾ ਦਾਂਗੇ। ਤੇ ਕੋ ਵੀ ਇੱਕ ਤਾਂ ਦਹੀਂ ਭੱਲਿਆਂ ਵਾਲੀ ਰੈਸਪੀ, ਸ਼ਾਹੀ ਪਨੀਰ ਵਾਲੀ, ਉਹ ਵਾਲੀ ਚਿੱਲੀ ਪਨੀਰ ਵਾਲੀ ਦੇਖ ਲੈਂਦੇ ਵੀ ਕੀ ਬਣਦਾ, ਇੱਕ ਅਦੇ ਦਿਨ 'ਚ ਫਿਰ ਆਪਾਂ ਬਣਾਵਾਂ। ਕੱਲ ਨੂੰ ਜਾਣਾਗਾ ਬਸ, ਹਾਂ ਮੰਮੀ ਤਿਆਰੀ ਹੈਗੀ, ਖੜਕਾਟ ਪਾ ਦੇਣਾ, ਮੰਮੀ ਕਰਦੀ ਹੁੰਦੀ ਆ ਬੇ ਮੈਂ ਇੰਨਾ ਕੰਮ ਕਰਦੀ ਹਾਂ, ਮੇਰੇ ਬਿਨਾਂ ਕੰਮ ਕੌਣ ਕਰੂੰ, ਮੈਂ ਇੰਨਾ ਕੰਮ ਕਰਦੀ ਹਾਂ। ਹੁਣ ਕੱਲ੍ਹ ਨੂੰ ਵੇਖ ਲਈ ਜੇ ਮੰਮੀ ਦੇ ਆਪਰੇਸ਼ਨ ਨੂੰ ਫਿਰ ਕਿਹੜਾ ਕੰਮ ਰਹਿ ਜੂ, ਸਾਰੇ ਕੰਮ ਹੋ ਜਾਣਗੇ। ਉਹ ਝਾਕੀ ਜਾਂਦੀ ਆ, ਲੱਗਦਾ ਹਜੇ ਭੁੱਖੀ ਆ, ਉਹ ਦਵਿੰਦਰ ਸਿੱਟੀ ਜਾਂਦੀ ਪੱਠੇ। ਅਤੇ ਨਾਲੇ ਬਈ ਕਈ ਐਂ ਕਹਿੰਦੇ ਰਹਿੰਦੇ ਹਨ, ਫਲਾਨਾ ਤੁਸੀਂ ਕੰਮ ਨਹੀਂ ਕਰਦੇ, ਦਵਿੰਦਰ ਕੰਮ ਕਰਦੇ ਜਾਂ ਕੁਛ ਵੀ ਇੱਦਾਂ ਦੇ, ਇੱਦਾਂ ਦੀ ਕੋਈ ਗੱਲ ਨਹੀਂ, ਸਾਰੇ ਜਣੇ ਕੰਮ ਕਰਦੇ ਹਾਂ, ਏ ਟੂ ਜੈੱਡ, ਕੋਈ ਨਹੀਂ ਵਿਹਲਾ ਰਹਿੰਦਾ ਗਾ, ਕੋਈ ਧਾਰਾਂ ਧੂਰਾਂ, ਕੋਈ ਪੱਠੇ ਲਾਉਂਦਾ, ਕੋਈ ਲਾਉਂਦਾ, ਕੋਈ ਵੱਢ ਕੇ ਲਿਆਉਂਦਾ, ਕੋਈ ਪਾਣੀ ਪੈ ਜਾਂਦਾ, ਕੋਈ ਨਮਾ ਦਿੰਦਾ, ਕੋਈ ਪੋਚਾ ਲਾ ਲੈਂਦਾ, ਕੋਈ ਰੋਟੀਆਂ ਲਾ ਲੈਂਦਾ, ਕੋਈ ਧਾਰਾਂ ਕੱਢ ਲੈਂਦਾ, ਕੋਈ ਵਧਾ ਲੈਂਦਾ। ਮੈਂ ਦੱਸਦੀ ਆ ਵੀ ਜੇ ਦਵਿੰਦਰ ਭਾਜੀ ਕੰਮ ਕਰਦੀ ਹੁੰਦੀ ਆ ਤਾਂ ਆਪਣੇ ਜੇ ਇੱਕ ਅੱਧਾ ਵਲੌਗ ਸ਼ੂਟ ਕਰ ਲੈਂਦਾ, ਜੇ ਆਪਾਂ ਕੰਮ ਕਰਦੇ ਨਾ ਭਾਵੇਂ ਵਲੌਗ ਨਹੀਂ ਸ਼ੂਟ ਕਰਦੇ ਤਾਂ ਹੀ ਨਹੀਂ ਪਤਾ ਲੱਗਦਾ, ਤਾਂ ਸਾਡਾ ਘੱਟ ਪਤਾ ਲੱਗਦਾ ਕੰਮ ਦਾ। ਬਸ ਅਸੀਂ ਤਾਂ ਚੱਲੇ ਹਾਂ, ਬਸ ਹੁਣ ਸਾਡਾ ਨਾਲ ਗੱਲ ਲੜਾਈ ਹੋ ਗਈ ਤੇ ਹੁਣ ਬਸ ਕਰਨ ਲੱਗੇ ਹਾਂ ਵਲੌਗ ਦਾ ਐਂਡ, ਮਿਲਦੇ ਹਾਂ ਕੱਲ੍ਹ ਨੂੰ ਇੱਕ ਹੋਰ ਨਵੇਂ ਵਲੌਗ ਨਾਲ, ਟਿਲ ਦੈਨ ਬਾਬਾ ਟੇਕ ਕੇਅਰ, ਗੁੱਡ ਨਾਈਟ, ਗੁੱਡ ਨਾਈਟ, ਬਾਏ ਬਾਏ।